स्वागत करते हैं जी एक बार फिर आप सब का अज के इस रिलीजियस सेगमेंट में। मेरे नाल साधन के भाई जसबीर सिंह जी जिहड़े साडे मेहमान हैं अकाली सिंह सोसायटी गुरुद्वारा साहिब वैंकूवर तो। अज का विषय रहेगा कि हुक्मनामा जो असी गुरु ग्रंथ साहिब जी तो लैने तो कई बार सुनने मिलता है कि अज तो बड़ा करड़ा हुक्मनामा आ गया, या कई बार असी देखते हैं कि जिस तरह का माहौल होंगे कोई बर्थ हैगा या कोई होर कोई खुशी का माहौल है तो उस समय कई बार कई हुक्मनामे जड़े ने वो यहोजे ले जाते हैं जोड़े कि उस समय नाल मेल खाते हो। असल में हुक्मनामे का की कॉन्सैप्ट है और इस संबंध में जानकारी लेने भाई जसबीर सिंह जी तो। भाई साहब जी जय हिंद, वाहेगुरू जी का खालसा वाहेगुरू जी की फतेह जी। सो हुक्मनामे के संबंध में पहले सानू दसो जी की परंपरा की हैगी है कि किस तरह असी हुक्मनामा लेना है, किहड़ा सही है किहड़ा गलत है, ये अज बहुत चर्चा जी साडे पंथ में चलती हैगी है, इस बारे एक्सप्लेन करो जी सानू। हुक्मनामा किवें लेना ये चर्चा करन तो पहला मैं थोड़ा जिहा इस शुद्ध बारे मैं विचार जिहड़े कर लवां जी इहदे बारे साडे जिहड़े वक्खो वक्खरे शुद्ध प्रचलित आ ये ठीक आ कि अज ज़्यादातर हुक्मनामा कहा जाता जी। एक्चुअली हुक्मनामा शब्द जिहड़ा प्रचलित हो गया राइट, पर शब्द जिहड़ा सी साडा उह हुक्म ही सीगा। अच्छा जी, हुक्म लैणा जां पुराने सिंघी नूं आवाज़ लैणी। अच्छा जी, आवाज़ लैणी ठीक है, जिवें वाक लैणा भी कह दिंदे आ, मुख वाक भी कह दिंदे आ राइट। हुक्मनामा दा भाव एक्चुअली वो पत्र जिहदे विच बादशाह दा हुक्म लिखिया होया राइट, आ गया पत्र ठीक। हुक्मनामा दो शब्द आ जी, नामा दा अर्थ आ चिट्ठी पत्र, हुक्म दा अर्थ आ गया, उदों हुक्म दे कई अर्थ आ राइट। पर इस जिस असीं प्रसंग विच गल कर रहे हां इहदे च हुक्मनामे दा अर्थ आ ओ पत्र जिहदे विच आ गया लिखी हुई आ, आ गया पत्र जी। इसलिए ईवन साडी रहत मर्यादा विच भी हुक्म शब्द वरत्या आ, पर हुण ज़्यादातर हुक्मनामा हुक्मनामा शब्द वरत्या जाता। इसलिए कई बार आम संगतां बड़ी कन्फ्यूज हो जांदियां कि जिहड़े शब्द खास तौर पर अकाल तख्त साहब तो जां दूजे जथेदार कई बार जो ऐलाननामा जारी करदे आ उन्हों भी हुक्मनामा कह दिंदे आ। हुक्मनामा सिखां विच गुरु साहिबान वालों जो पत्र लिखे जाते समय समय राइट, सिखां नूं कोई हदायतां दित्तियां जांदियां सी, आग्या कीती जांदी सी, तो सत्कार वजों उन्हां नूं सधारण चिट्ठी पत्र नहीं सी कहिंदे ठीक, उन्हां नूं सत्कार वजों हुक्मनामा कहा जांदा सी। गुरु दा हुक्म आया ठीक, हुक्मनामा कहा जांदा सी उन्हां नूं, गुरु दी आग्या पत्र आ जी, वे सधारण चिट्ठी नहीं, इहदे च गुरु दी आग्या लिखी हुई राइट। गुरु ग्रंथ साहिब बारे ऐसा शब्द प्रचलित नहीं सीगा, इस करके जदों असीं गुरु ग्रंथ साहिब जी दा जिहड़ा हुक्म आ वह भी हुक्मनामा जिहड़े सो काल साडे जथेदार आ जिन्हां विच गुरु दी आग्या लिखी बिना गल भी नहीं हुंदी जी, सवाए इक धड़े दे जां उहनां दे खुद दी हौमे जां उहनां दी अपनी अज्ञानता दा ही जिहड़ा उह सिट्टा हुंदा, पर उहनूं भी हुक्मनामा कहिण लग पए आ राइट। इस करके आम संगतां जिहड़ियां कई वार कन्फ्यूज हो जांदियां वी उह भी हुक्म आ इह भी हुक्मनामा तो किहड़ा मन्निए ठीक, तो सिखां नूं हुक्मनामा ते गुरु का ही मनना चाहीदा बिल्कुल, गुरु ग्रंथ साहिब जी दा। हाँ, खालसा पंथ दी एक ट्रेडिशन सी कि जदों खालसा पंथ इकट्ठा हुंदा सीगा कोई फैसले लैंदा सीगा तो उस समय सर्वसंमती नाल जिहड़े फैसले ले जांदे सीगे जी, उस समय फिर पंजां प्यारां च इक मुख चुनदे सी, उह पंज प्यारे जिहड़े उह सुणांदे सी वी आ खालसा पंथ ने फैसला कीता राइट, उह सारे सिख संघ मनदे सीगे, ऐसी साडी परंपरा रही आ। पर अज दे खैर जो साडे सामने आ जी, तो खैर असीं मुख तौर ते गल कर रहे हां गुरु ग्रंथ साहिब जी दे हुक्म दी, तो इस तरहां वक्खो वक्खरे शब्द प्रचलित आ, पर अज ज़्यादातर जिहड़ा हुक्मनामा शब्द प्रचलित हो गया जाणे अनजाणे। सिख रहत मर्यादा विच हुक्म लैण दी मर्यादा बड़े स्पष्ट शब्दां विच लिखी हुई आ कि जदों गुरु ग्रंथ साहिब जी दा प्रकाश कीता जाए तां उस समें जिहड़े जदों असीं गुरु ग्रंथ साहिब प्रकाश करदे हां खब्बे पासे जपजी साहब वाले पासे जिहड़ा पहला शब्द शुरू हुंदा राइट, वो शब्द पढ़िया जाए, जेकर वह पिछले पन्ने तो शुरू हुंदा राइट तो पन्ना पलट के उत्थों शब्द पढ़िया जाए जी। इस सिख रहत मर्यादा विच हुक्म लैण दी जिहड़ी मर्यादा उन्होंने दसी हुई आ, ये सिर्फ पंथ विच एक सारता दा भाव मुख रख के राइट ये निजम बनाया गया, ऐसा नहीं कि केवल वह शब्द ही गुरु का हुक्म आ, समुची बाणी गुरु का हुक्म आ जी, ऐसा नहीं कि जिहड़े बाकी शब्द आ ओह हुक्म नहीं, हर शब्द गुरु का हुक्म ही आ राइट,
पर ਸਾਡੇ ਵਿੱਚ ਇੱਕ ਮਰਿਆਦਾ ਬਣਾ ਦਿੱਤੀ ਗਈ, ਇੱਕ ਡਿਸਪਲਿਨ ਬਣਾਇਆ ਗਿਆ, ਇੱਕ ਸਾਰਤਾ ਦਾ ਪੂਰਾ ਜਿਹੜਾ ਪਾਵ ਮੁਖ ਰੱਖ ਕੇ ਜੀ, ਤਾਂ ਕਿ ਸਾਡੇ ਵਿੱਚ ਕਿਉਂ ਛੋਟੀਆਂ ਮੋਟੀਆਂ ਗੱਲਾਂ ਲੈ ਕੇ ਆਮ ਧਰਮ ਦੇ ਪੈਰੋਕਾਰਾਂ ਵਿੱਚ ਲੜਾਈਆਂ ਝਗੜੇ ਸ਼ੁਰੂ ਹੋ ਜਾਂਦੇ ਆ ਜੀ, ਤਾਂ ਕਿ ਇੱਕ ਸਾਰਤਾ ਵਾਲਾ ਭਾਵ ਬਣਿਆ ਰਹੇ, ਕੋਈ ਇਹ ਨਾ ਕਿ ਵੀ ਇੱਥੋਂ ਲੈਣਾ ਸੀ ਇਹ ਲੈਣਾ ਸੀ ਉਹ ਲੈਣਾ ਸੀਗਾ, ਤਾਂ ਮਰਿਆਦਾ ਬਣਾ ਦਿੱਤੀ ਵੀ ਇੰਜ ਲਿਆ ਜਾਏ ਜੀ। ਇਹ ਤੇ ਬਾਕੀ ਕਈ ਸੰਪਰਦਾਵਾਂ 'ਚ ਉਹਨਾਂ ਦੇ ਆਪੋ ਆਪਣੀ ਉਹਨਾਂ ਦੀ ਸੋਚ ਆ, ਰਾਈਟ, ਇਸ ਕਰਕੇ ਕਈ ਇਹ ਕਹਿੰਦੇ ਆ ਉਹਨਾਂ ਦੀ ਆਪਣੀ ਸੋਚ ਆ ਕਿ ਸਵੇਰ ਸਮੇਂ ਜਿਹੜਾ ਇਸ ਪਾਸੋਂ ਲਿਆ ਜਾਵੇ, ਦੁਪਹਿਰ ਦੇ ਮੱਧ ਵਿੱਚੋਂ ਲਿਆ ਜਾਵੇ, ਸ਼ਾਮ ਨੂੰ ਸੱਜੇ ਪਾਸੋਂ ਲਿਆ ਜਾਵੇ, ਇਹ ਕਿਸੇ ਇੱਕ ਡੇਰੇ ਦੀ ਮਰਿਆਦਾ ਉਹਨਾਂ ਦੀ ਸੋਚ ਆ, ਪੰਥ ਦੀ ਸੋਚ ਨਹੀਂ, ਉਹਨਾਂ ਦੀ ਆਪਣੀ ਸੋਚ ਮੁਬਾਰਕ ਆ ਉਹਨਾਂ ਨੂੰ ਜੀ। ਉਹ ਸ਼ਬਦ ਫਿਰ ਦੁਹਰਾ ਦੇਵਾਂ ਕਿ ਸ਼ਬਦ ਕਰ ਭਾਵੇਂ ਮੱਧ ਚੋਂ ਲਿਆ ਜਾਵੇ, ਸ਼ੁਰੂ ਖੱਬੇ ਪਾਸੋਂ ਲੈ, ਬਿਲਕੁਲ ਇਹ ਤਾਂ ਸਾਰਾ ਹੁਕਮ ਹੀ ਆ, ਬਿਲਕੁਲ। ਪਰ ਜਦੋਂ ਕੋਈ ਇਹ ਕਹਿਣ ਲੱਗ ਪਏ ਨਹੀਂ ਜੀ ਇਹ ਹੀ ਹੁਕਮ ਆ, ਇਹ ਤੁਸੀਂ ਗਲਤ ਲੈ ਲਿਆ, ਉਹ ਗੱਲ ਗਲਤ ਬਣ ਗਈ, ਰਾਈਟ ਰਾਈਟ। ਹਾਂ, ਅਸੀਂ ਇਹਦੇ ਕਹਿ ਸਕਦੇ ਹਾਂ ਕਿ ਸਾਡੇ ਪੰਥ ਨੇ ਫੈਸਲਾ ਕੀਤਾ ਹੋਇਆ ਵੀ ਇਸ ਤਰ੍ਹਾਂ ਲੈਣਾ ਜੀ, ਉਹਨੂੰ ਇੱਕ ਸਰਦਾ ਨੂੰ ਧਿਆਨ ਵੀ ਰੱਖ ਕੇ ਐਸਾ ਹੀ ਕੀਤਾ ਜਾਏ, ਰਾਈਟ। ਪਰ ਜੇ ਮੰਨ ਲਓ ਕੋਈ ਐਸਾ ਲੈ ਰਿਹਾ, ਕਿਸੇ ਨੇ ਲੈ ਲਿਆ, ਤਾਂ ਉੱਥੇ ਵਾਦ ਵਿਵਾਦ ਕਰਨ ਦੀ ਜਾਂ ਝਗੜਾ ਕਰਨ ਦੀ ਲੋੜ ਨਹੀਂ ਕਿ ਹਾਂ ਜੀ ਇੱਥੋਂ ਕਿਉਂ ਲੈ ਲਿਆ, ਜਾਂ ਮਰਿਆਦਾ ਇਹ ਸੀ ਜੀ ਸਭੇ ਪਾਸੇ ਲੈਣਾ ਸੀ, ਮੱਧ 'ਚੋਂ ਲੈਣਾ ਸੀ ਜੀ, ਦੁਪਹਿਰ ਸਮੇਂ ਆਹ ਲੈਣਾ ਸੀਗਾ ਜੀ, ਐਸਾ ਜਿਹੜਾ ਉਹ ਜਦੋਂ ਜ਼ੋਰ ਦੇਣਾ ਇਸ ਗੱਲ 'ਤੇ, ਇਹਦਾ ਜ਼ੋਰ ਦੇਣਾ ਇਸ ਗੱਲ ਦਾ ਲਿਖਾਏਗਾ ਅਸੀਂ ਸਾਨੂੰ ਬਾਣੀ ਦੀ ਅਸੀਂ ਸਮਝਿਆ ਨਹੀਂ, ਜੇ ਤੁਹਾਨੂੰ ਬਾਣੀ ਦੀ ਥੋੜ੍ਹੀ ਬਹੁਤੀ ਵੀ ਸਮਝ ਆਉਂਦੀ ਤਾਂ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਇਹੋ ਜਿਹੇ ਵਾਦ ਵਿਵਾਦਾਂ ਵਿੱਚ ਨਾ ਪੈਂਦੇ, ਠੀਕ। ਆ ਜਿੱਥੋਂ ਤੱਕ ਗੱਲ ਰਹੀ ਕਰੜਾ ਹੁਕਮਨਾਮਾ ਲੈ ਕਿ ਕਰੜਾ ਹੁਕਮ ਆ ਗਏ ਆ, ਇਹ ਗੱਲ ਜਿਹੜੀ ਆ ਇਹ ਸਾਡੀ ਨਰੋਲ ਆਪਣੀ ਮਤ ਜਾਂ ਇੰਝ ਆਖਾਂ ਕਿ ਸਾਡੀ ਅਗਿਆਨਤਾ ਦਾ ਸੂਚਕ ਆ ਜੀ। ਗੁਰੂ ਦਾ ਕੋਈ ਵੀ ਹੁਕਮ ਉਹ ਕਰੜਾ ਜਾਂ ਉਹ ਲਚੀਲਾਪਨ ਨਹੀਂ ਉਹਦੇ 'ਚ, ਠੀਕ। ਗੁਰੂ ਨੇ ਤਾਂ ਸੱਚ ਬਿਆਨ ਕੀਤਾ, ਗੁਰੂ ਦੇ ਹਰ ਸ਼ਬਦ ਵਿੱਚ ਸੱਚ ਆ ਜੀ। ਸਾਨੂੰ ਕੋਈ ਸੇਧ ਮਿਲਦੀ ਆ, ਅਗਵਾਈ ਮਿਲਦੀ ਆ, ਉਹ ਤੁਹਾਨੂੰ ਵੀ ਉਹੀ ਮਿਲਦੀ ਆ, ਮੈਨੂੰ ਵੀ ਉਹੀ ਮਿਲਦੀ ਆ, ਰਾਈਟ। ਉਹ ਕੋਈ ਵੱਖੋ ਵੱਖਰਾ ਮੂੰਹ ਦੇਖ ਕੇ ਚਪੇੜ ਨਹੀਂ ਮਾਰੀ ਹੋਈ, ਉਹ ਹਰ ਪ੍ਰਾਣੀ ਲਈ, ਠੀਕ, ਚਾਹੇ ਗਰੀਬ ਆ, ਅਮੀਰ ਆ, ਪੜ੍ਹਿਆ, ਅਨਪੜ੍ਹ ਆ, ਗੁਰੂ ਕਾ ਬਚਨ ਸਾਰਿਆਂ ਨੂੰ ਇੱਕੋ ਜਿਹੀ ਅਗਵਾਈ ਦਿੰਦਾ ਹੋਇਆ ਉਹਨਾਂ ਦਾ ਮਾਰਗ ਦਰਸ਼ਨ ਕਰ ਰਿਹਾ, ਠੀਕ। ਇਸ ਲਈ ਇਹ ਕਹਿਣਾ ਕਿ ਇਹ ਕਰੜ ਆ ਗਿਆ, ਇਹ ਕੇਵਲ ਸਾਡੀ ਆਪਣੀ ਸੋਚ ਆ, ਅਸੀਂ ਸੋਚਦੇ ਹਾਂ ਕਿ ਐਸਾ, ਇਹਦਾ ਮਤਲਬ ਅਸੀਂ, ਮੈਂ ਆਪਣੇ ਹੱਡਬੀਤੀ ਸੁਣਾਉਂਦਾ ਕਿ ਮੈਂ ਉਹਨਾਂ ਦਾ ਨਾਂ ਕਲਕੱਤੇ ਸੀਗਾ, ਖੈਰ ਹੁਣ ਸੰਸਾਰ 'ਚ ਨਹੀਂ ਰਹੇ, ਉਹਨਾਂ ਦਾ ਨਾਂ ਲੈਣ ਦਾ ਕੋਈ ਦੁੱਖ ਨਹੀਂ ਬਣਦਾ, ਖੈਰ ਉਹਨਾਂ ਲੋਕ ਸੰਤ ਬਾਬਾ ਜੀ ਦੇ ਨਾਂ ਨਾਲ ਉਹਨਾਂ ਨੂੰ ਪੁਕਾਰਦੇ ਸੀ, ਅੱਜ ਵੀ ਪੁਕਾਰਦੇ ਆ ਜੀ। ਤੋ ਜਿਸ ਗੁਰਦੁਆਰੇ ਮੈਂ ਸੀ ਉੱਥੇ ਉਹਨਾਂ ਦਾ ਪ੍ਰੋਗਰਾਮ ਸੀਗਾ, ਸਮਾਪਤੀ 'ਤੇ ਮੈਂ ਹੁਕਮ ਲਿਆ ਜੀ, ਬਾਅਦ ਵੀ ਜਦੋਂ ਬੈਠੇ ਅਤੇ ਮੈਂ ਵੀ ਬੈਠ ਗਿਆ ਅਤੇ ਮੈਨੂੰ ਕਹਿਣ ਲੱਗੇ ਭਾਈ ਸਾਹਿਬ ਤੁਸੀਂ ਹੁਕਮ ਠੀਕ ਨਹੀਂ ਲਿਆ, ਹੁਕਮਨਾਮਾ ਠੀਕ ਨਹੀਂ ਲਿਆ। ਅੱਛਾ, ਮੈਂ ਸੋਚ ਸ਼ਾਇਦ ਪੜ੍ਹਨ ਲੱਗਿਆ ਕੋਈ ਗਲਤੀ ਆ ਗਈ ਹੋਣੀ ਆ, ਅਤੇ ਮੈਂ ਕਿਹਾ ਜੀ ਮੇਰੇ ਧਿਆਨ 'ਚ ਨਹੀਂ ਕੋਈ ਕੀ ਗਲਤੀ ਹੋ ਗਈ, ਕਹਿੰਦੇ ਨਹੀਂ ਪੜ੍ਹਿਆ ਤੁਸੀਂ ਠੀਕ ਸੀਗਾ ਪਰ ਉਹ ਠੀਕ ਲਿਆ ਨਹੀਂ। ਅੱਛਾ, ਖੈਰ ਮੈਨੂੰ, ਮੈਂ ਪਹਿਲਾਂ ਤਾਂ ਸੁਣਿਆ ਵੀ ਨਹੀਂ ਸੀਗਾ, ਰਾਈਟ, ਵਾਹ ਵੀ ਨਹੀਂ ਸੀ ਅਸੀਂ ਲੋਕਾਂ ਨਾਲ ਪਿਆ ਜੀ, ਅਤੇ ਮੈਂ ਵੀ ਥੋੜ੍ਹਾ ਹੈਰਾਨ ਹੋ ਗਿਆ, ਮੈਂ ਕਿਹਾ ਜੀ ਜੇ ਗਲਤ ਨਹੀਂ ਪੜ੍ਹਿਆ ਕੀ ਬਸਰਾਮ ਗਲਤ ਲੱਗ ਗਿਆ, ਕਹਿੰਦੇ ਨਹੀਂ ਉਹ ਤੁਸੀਂ ਸੰਗਤਾਂ ਦੇ ਅਨੁਕੂਲ ਨਹੀਂ ਲਿਆ। ਓ ਅੱਛਾ, ਮੈਂ ਕਿਹਾ ਸੰਗਤਾਂ ਦੇ ਅਨੁਕੂਲ ਨਹੀਂ ਲਿਆ, ਕਹਿੰਦੇ ਹਾਂ, ਫਿਰ ਕੋਈ ਆਪ ਹੀ ਦੱਸਣ ਲੱਗ ਪਏ ਜੀ ਕਿ ਜੇਕਰ ਸੰਗਤਾਂ ਦੇ ਅਨੁਕੂਲ ਭਾਈ ਸਾਹਿਬ ਹੁਕਮਨਾਮਾ ਨਾ ਆਵੇ, ਮਤਲਬ ਸ਼ਬਦ ਉਹ ਵਰਤ ਰਹੇ ਸੀਗੇ, ਇਸ ਲਈ ਹੁਕਮਨਾਮਾ ਸ਼ਬਦ ਵਰਤ ਰਹੇ ਹਾਂ, ਤਾਂ ਫਿਰ ਮਹਾਰਾਜ ਦੁਰਮਾਲਾ ਦੇ ਕੇ ਅਰਦਾਸ ਕੀਤੀ ਜਾਏ ਅਤੇ ਫਿਰ ਲਿਆ ਜਾਵੇ। ਮੈਂ ਪੁੱਛ ਲਿਆ, ਮੈਂ ਕਿਹਾ ਜੀ ਜੇ ਫਿਰ ਵੀ ਉਹ ਸੰਗਤਾਂ ਦੇ ਅਨੁਕੂਲ ਨਾ ਹੋਵੇ ਫਿਰ, ਕਹਿੰਦੇ ਜੀ ਫਿਰ ਦੁਬਾਰਾ ਇੰਝ ਕੀਤਾ ਜਾਏ, ਰਾਈਟ। ਮੈਂ ਜੋ ਫਿਰ, ਮੈਂ ਜੇ ਫਿਰ ਵੀ ਨਾ ਆਵੇ, ਤੁਲਾ ਕੇ ਜਿਹੜੇ ਵਾਈਸ ਪ੍ਰੈਜੀਡੈਂਟ ਸੀ ਉਹਨਾਂ ਦੇ ਬੜੇ ਸ਼ਰਧਾਲੂ ਸੀ, ਮੈਂ ਲੱਗੇ ਭਾਈ ਸਾਹਿਬ ਮਹਾਂਪੁਰਖਾਂ ਨਾਲ ਬਹਿਸ ਨਹੀਂ ਕਰੀਦੀ, ਤਾਂ ਮੈਂ ਕਿਹਾ ਬਹਿਸ ਨਹੀਂ ਕਰ ਰਿਹਾ, ਪੁੱਛ ਰਿਹਾ ਉਹਨਾਂ ਨੂੰ, ਰਾਈਟ। ਖੈਰ ਬਾਅਦ ਜਿਹਨੂੰ ਪਤਾ ਲੱਗਾ ਕਿ ਉਹਨਾਂ ਅਨੁਸਾਰ ਜੇ ਫਿਰ ਵੀ ਨਾ ਆਵੇ ਤਾਂ ਫਿਰ ਮਾਲਾ ਦੇਵੋ, ਫਿਰ ਹੁਕਮਨਾਮਾ ਨਾ ਲਵੋ, ਉਹਨਾਂ ਦਾ ਇਹ ਵਿਸ਼ਵਾਸ ਆ ਜੀ। ਖੈਰ ਉਹਨਾਂ ਦਾ ਆਪਣਾ ਧਾਰਨਾ ਨਾਲ ਵਿਸ਼ਵਾਸ ਆ, ਪਰ ਸਿੱਖ ਸਿਧਾਂਤਾਂ ਨਾਲ ਇਹਨਾਂ ਦਾ ਕੋਈ ਸਰੋਕਾਰ ਨਹੀਂ। ਮਤਲਬ ਇਹਦਾ ਮਤਲਬ ਇਹ ਆ ਕਿ ਅਸੀਂ ਗੁਰੂ ਨੂੰ ਮੌਕ ਕਰ ਰਹੇ, ਸੰਗਤਾਂ ਸਰੋਤ ਸੁਣਨ ਵਾਲੇ, ਕਿਹਨੂੰ ਫੜ ਗਿਆ ਕਿ ਨਹੀਂ ਤੂੰ ਸਾਡੇ ਅਨੁਸਾਰ ਕਹਿ ਕੇ ਠੀਕ ਹਾਂ ਅਸੀਂ, ਮਤਲਬ ਇਹਦੇ ਇਹ ਹੋ ਗਿਆ। ਅਜੇ ਗੁਰੂ ਐਸਾ ਨਹੀਂ ਕਰਦਾ, ਗੁਰੂ ਦਾ ਕੋਈ ਵੀ ਹੁਕਮ ਐਸਾ ਨਹੀਂ ਕਿ ਜਿਹੜਾ ਸੰਗਤਾਂ ਦੇ ਕਿਸੇ ਦੇ ਅਨੁਕੂਲ ਆ ਔਰ ਕਿਸੇ ਦੇ ਪ੍ਰਤੀਕੂਲ ਆ, ਐਸਾ ਗੁਰੂ ਕਾ ਕੋਈ ਵੀ ਹੁਕਮ ਨਹੀਂ ਜੀ ਕਿ ਜਿਹੜਾ ਉਹ ਸਾਨੂੰ ਖੁਸ਼ ਕਰਨ ਲਈ ਹੋਵੇ, ਰਾਈਟ, ਔਰ ਕਿਸੇ ਨੂੰ ਨਾਰਾਜ਼ ਕਰਨ ਹੋਵੇ। ਹਾਂ, ਸਾਨੂੰ ਸੱਚ ਨਾ ਚੰਗਾ ਲੱਗੇ ਤਾਂ ਸਾਡੀ ਆਪਣੀ ਬਦਕਿਸਮਤੀ ਹੈ, ਸਾਡੀ ਸੋਚ ਆ, ਪਰ ਗੁਰੂ ਨੇ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਨਹੀਂ ਰੱਖਿਆ ਕਿ ਹਾਂ ਜੀ ਇਹ
मैं हुण आया ते इहनूं मैं इस तरह का हुक्म देवां दे व्यक्ति ऐसा आया इहनूं ऐसा हुक्म देवां नहीं गुरु का हुक्म सारिआं लई इहो जिहा आ राइट इह ना करड़ा हैगा ना ही कोई संगतां दे प्रतिकूल आ ना अनुकूल आ जी इह सारिआं नूं इहो जिही अगवाई दिंदा बिल्कुल गुरु ग्रंथ साहब सब नूं अगवाई इहो जिही दिंदा लेकिन क्यों असीं इहो जिही चीज़ां बनाती हैं क्योंकि मैनूं याद एक थाईं गल हो रही सी कि भाई जी ने कोई सुखा खुशी का हैगा सी माहौल तो उस टाइम नौवें महल के श्लोक जड़े ने वो कितने पढ़ते तो उस तो बाद जड़े प्रबंधक भी सन तो जड़े घर वाले जिन्होंने कि ऑर्गनाइज किया खफा हो गए भाई जी कि तुम ये की करता है ये सोच क्यों साड़ी एहो जी आ गई कि कुछ गुरु का शब्द जड़ा है वह चंगा तो कोई जड़ा करड़ा है असल में मैसेज से कि साडे वो ग्रहण करते समझते सी इस बारे असं चर्चा करें छोटी जी ब्रेक तो बाद हर तरह की कानूनी सलाह लई जरूरत होंदी है तजर्बेकार ते एक्सपर्ट लॉ ग्रुप की जिथों तुहानूं सही गाइडेंस मिल सके ऐसी ही एक लॉ फर्म है सबरवाल लॉ ग्रुप जिथे तुसी आके सही कानूनी सलाह लै सकते हो चंदन सबरवाल नामवर वकील हैं जो होर कानूनी माहरां नाल फैमिली लॉ विच स्पैशलाइज करते हैं डायवोर्स सैपरेशन एग्रीमेंट चाइल्ड ते स्पाउजल सपोर्ट समॉल क्लेम्स घरां दी खरीदो फरोखत प्रॉपर्टी डिविजन आदि बारे इन्हां दी एक्सपर्टीज़ का फायदा जरूर लो कॉल करो 604-638-6998 कि गुरु का हुक्म जो है गुरु ग्रंथ साहिब विचों जो लिया जाता है उस विच भी असी वंडियां पावांगे कि हर एक पेज दे विच जो कुछ अंकित है 1430 अंक जो हैं उदे विच किते कुछ होर है ते किते कुछ बैटर है या कुछ माड़ा है ये सोच जिहड़ी परिवर्तन जो साडे च आ रही है इस संबंध में आओ कुछ होर जानकारी लैने कि असल में हुक्मनामे का की कॉन्सैप्ट है ते असी किस तरह इस नूं लैणा है जी भाई साहब हाँ तुसीं ब्रेक तों पहलां गल कर रहे सीगे कि इस तरह हुक्म लिया गया नवें पातशाह दी बाणी जिउं तों उहनूं इतराज़ होया जी देखो कई थाई क्योंकि मैं खुद इस पेशे विच आ ऐसा देखने विच आ वो हकीकत आ जी कई बार जिहड़े मेरे वर्गे आ वो ये देख लैंदे कि किहो जिहा प्रोग्राम आ जे आनंद कारज आ जां किसी दा जन्मदिन आ जन्म इस संबंध विच आ राइट तां उह जो शब्द कर लैंगे जो मंगा ठाकुर अपने ते जां गुरु पूरा भेटियो विभागी लख खुशियां पास ऐसा करदे आ इहदे कोई शक नहीं राइट और दूजे पासे जिहड़े परिवार आ सिख संगतां उन्हां विच भी अजे इन्नी जागरूकता बाणी प्रति नहीं आई हुई राइट और मैं समझदा कि जेडे ये कहिंदे आ कि चुन के हुक्मनामा लिया हुक्म लै लिया जी जां मेरे वर्गा कोई लै रहे आ जेड़ा लै रहे आ जां सोच रहे आ वो दोवें तरहीं गुरबाणी दी सोच तों परे आ ये दर्शा रही हैं कि असल च उन्होंने गुरबाणी नूं ध्यान नाल अजे नहीं पढ़े आ क्योंकि गुरु का कोई भी हुक्म जेड़ा जी वो इस ख्याल नाल नहीं गुरु साहब ने उचारिया कि हुण खुशी का समागम आ ते इन्हां नूं प्रसन्न करना कोई तुसीं एक शब्द दसो जिहदे च गुरु ने एक बेईमान बंदा ते उहनूं आख्या नहीं तूं बहुत चंगा गुरमुख आ जी हां मेरे वर्गे दे सिरे तों कह देणगे भावें पता भी आ कि बंदा महा करप्ट आ इहदा कारोबार ठीक नहीं बेईमानी करन वाला हेरा फेरी करन वाला ड्रग दा धंधा करन वाला जां होर इहो जिहा कोई करैक्टर लैस बंदा पर फिर भी मेरे वर्गा तो उन्होंने कह दूगा जी बड़े गुरमुख आ बड़े दानी सज्जन आ पर गुरु किसी नूं नहीं कहिंदा राइट गुरु का कोई भी शब्द जी किते भी ये नहीं कहिंदा कि माड़े बंदे नूं कि तू बहुत चंगा नहीं गुरु ने कहता कि चोर की हामा भरे ना कोए राइट चोर किया चंगा क्यों होए गुरु का हर शब्द माड़े बंदे नूं लानत पाउंदा उन्हों स्वै पड़चोल करने लिए प्रेरणा दिता जी मनुखा जन्म की अमोलकता बारे उन्हों एहसास करा अपनी भुलां अपने गुणा तो तौबा कर एक चंकी इंसानियत जीवन की प्रेरणा दिता कोई भी शब्द किसी बेईमान थापड़ा नहीं दिता कि तू बहुत चंगा कर रहा कोई भी शब्द ऐसा नहीं इसलिए जो कोई सोचता भी आ लै भी रहा वो दोनों ही मतलब यह है कि दोनों ने जो बाणी समझिया नहीं जा जान बुझ के जिहड़ा वो ऐसा कर रहे हैं कई बार साडे लोगों की मजबूरी बन जाती है जिहड़ा तुसीं गल कीती है कि प्रबंधक साहिबान भी जदों कोई परिवार इतराज कर लग पैंदा देखो जी तुसीं किहो जिहा भाई रखिया इहनूं तां हुक्मनामा लैणा नहीं आउंदा जी ये कई बार ऐसा होया भी आ कहीं तां इहनां गल्लां लै के झगड़े हो गए कि तुहाडे भाई नूं ते हुक्मनामा लैणा नहीं आउंदा जी इहनूं पता नहीं खुशी का मौका देना ले जो जो नर दुख में दुख नहीं मना शुद्ध घट हुक्मनामा लै लिया जी राइट ऐसिया कीतां ऐसिया वारदातां होईआं इसलिए कई बार जो श्रेणी उन्होंने लोगों से उन्हें ऐसी मजबूरी भी आ जाती है जी मैं समझदा कि उन्हां दी मजबूरी इस गल का लखाएक आ जे गुरु का उन्हां दे निर्मल पै नहीं जे गुरु का निर्मल पै
ਸਾਡੀ ਸ਼੍ਰੇਣੀ ਦੇ ਮਨ ਵਿੱਚ ਹੋਵੇ ਤਾਂ ਇਸ ਗੱਲ ਦਾ ਖਿਆਲ ਨਾ ਰੱਖਣ ਕਿ ਪਰਿਵਾਰ ਕੀ ਸੋਚ ਰਹੇ ਆ ਜਾਂ ਪ੍ਰਬੰਧਕ ਕੀ ਸੋਚ ਰਹੇ ਆ ਜੀ, ਬਲਕਿ ਜੋ ਸੱਚ ਆ ਉਹ ਸੱਚ ਹੀ ਸਾਹਮਣੇ ਰੱਖਣ। ਇਸ ਲਈ ਜਿਹੜੀ ਵੀ ਤੇਰੇ ਸੋਚ ਰਹੀ ਆ ਜੀ, ਚਾਹੇ ਉਹ ਮੇਰੇ ਵਰਗੀ ਆ, ਚਾਹੇ ਉਹ ਆਮ ਸੰਗਤ ਆ, ਚਾਹੇ ਕੋਈ ਪ੍ਰਬੰਧਕ ਸੱਜਣ ਆ, ਜਿਹੜਾ ਵੀ ਸੋਚ ਰਿਹਾ ਐਸਾ ਗੁਰਬਾਣੀ ਬਾਰੇ, ਇਹ ਮਤਲਬ ਕਿ ਉਹ ਅਜੇ ਗੁਰਬਾਣੀ ਨੂੰ ਉਹਨੇ ਸਮਝਿਆ ਨਹੀਂ ਜੀ। ਜੇ ਗੁਰਬਾਣੀ ਨੂੰ ਸਮਝਿਆ ਹੁੰਦਾ ਤਾਂ ਕਦੇ ਵੀ ਉਸ ਦੀ ਜ਼ਬਾਨ ਵਿੱਚੋਂ ਇਹ ਸ਼ਬਦ ਨਾ ਨਿਕਲਦੇ ਰਾਈਟ, ਕਿ ਇਹ ਸ਼ਬਦ ਜਿਹੜਾ ਇਹ ਸਾਡੇ ਅਨੁਕੂਲ ਨਹੀਂ ਆਇਆ ਰਾਈਟ, ਜਾਂ ਇਹ ਸਾਡਾ ਖੁਸ਼ੀ ਦਾ ਸਮਾਗਮ ਸੀ ਤਾਂ ਇਹ ਅਜੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜਿਹੜੀ ਆ ਉਹ ਇਹ ਨਹੀਂ ਕਿ ਗੁਰੂ ਦੂਜੇ ਗੁਰੂ ਸਾਹਿਬਾਨ ਦੀ ਬਾਣੀ ਨਾਲੋਂ ਕੋਈ ਵੱਖਰਾ ਵਾਲਾ ਵਿਸ਼ਾ ਜੀ ਜੀ, ਵਿਸ਼ਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਵਿਸ਼ਾ ਵੀ ਉਹੀ ਆ ਜੋ ਬਾਕੀ ਬਾਣੀ ਦਾ, ਬਾਣੀ ਦਾ ਵਿਸ਼ਾ ਕੋਈ ਵੱਖਰਾ ਨਹੀਂ, ਬਾਣੀ ਸਾਰੀ ਬਾਣੀ ਦਾ ਇੱਕੋ ਵਿਸ਼ਾ ਰਾਈਟ, ਕਿ ਅਸੀਂ ਚੰਗੀ ਇਨਸਾਨੀਅਤ ਨੂੰ ਕਿਵੇਂ ਹਾਸਲ ਕਰ ਸਕਦੇ ਹਾਂ। ਇਸ ਲਈ ਐਸੀ ਜਿਹੜੀ ਸੋਚ ਆ ਇਹ ਸੋਚ ਦੱਸ ਰਹੀ ਆ ਕਿ ਸਾਨੂੰ ਅਜੇ ਬਾਣੀ ਦੀ ਸਹੀ ਅਰਥਾਂ ਵਿੱਚ ਸਮਝ ਨਹੀਂ ਆਈ। ਪ੍ਰੋਫੈਸਰ ਸਾਹਿਬ, ਇਹ ਤਾਂ ਹੁੰਦਾ ਹੀ ਜੀ, ਦਰਬਾਰ ਸਾਹਿਬ ਤੋਂ ਹੁਕਮਨਾਮਾ ਜਿਹੜਾ ਹੈਗਾ ਇਹ ਸੁਣਨੇ ਅਸੀਂ ਬੜੇ ਚਾਹਵਾਨ ਹੁੰਦੇ ਹਾਂ, ਕਈਆਂ ਨੇ ਲੋਕਾਂ ਨੇ ਤਾਂ ਘਰਾਂ 'ਚ ਵੀ ਇਸੇ ਕਰਕੇ ਆਪਣੇ ਚੈਨਲ ਲਵਾਏ ਹੋਏ ਨੇ ਕਿ ਦਰਬਾਰ ਸਾਹਿਬ ਤੋਂ ਹੁਕਮਨਾਮਾ ਆ ਰਿਹਾ। ਕੀ ਹੁਕਮਨਾਮੇ ਦੀ ਵੀ ਪਵਿੱਤਰਤਾ ਦੇ ਵਿੱਚ ਕੋਈ ਫਰਕ ਪੈਂਦਾ ਹੈਗਾ ਕਿ ਇੱਕ ਥਾਂ ਦਰਬਾਰ ਸਾਹਿਬ ਤੋਂ ਆਇਆ, ਇੱਕ ਬੰਗਲਾ ਸਾਹਿਬ ਤੋਂ, ਇੱਕ ਘਰੋਂ ਲੈ ਰਹੇ ਹੋ, ਕੀ ਇਹਦੇ ਵਿੱਚ ਵੀ ਅਸੀਂ ਡਿਫਰੈਂਸੀਏਸ਼ਨ ਜਿਹੜੀ ਪਾ ਰਹੇ ਹਾਂ, ਇਹ ਤਾਂ ਗੁਰਮਤਿ ਅਨੁਕੂਲ ਨਹੀਂ ਹੈਗੀ ਕਿ ਹੈਗੀ ਹੈ? ਨਹੀਂ, ਇਹ ਬਿਲਕੁਲ ਹੀ ਗੁਰਮਤਿ ਦੇ ਅਨੁਕੂਲ ਨਹੀਂ, ਕਿਉਂਕਿ ਜਿਹੜਾ ਹੁਕਮ ਆ ਰਿਹਾ ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ, ਬਿਲਕੁਲ, ਚਾਹੇ ਉਹ ਦਰਬਾਰ ਸਾਹਿਬ ਆ, ਬੰਗਲਾ ਸਾਹਿਬ ਆ, ਸੀਸਗੰਜ ਜਾਂ ਕਿਤੇ ਵੀ, ਚਾਹੇ ਉਹ ਇੱਕ ਸ਼ਹਿਰ ਦਾ ਮਹੱਲੇ ਦਾ ਗੁਰਦੁਆਰਾ ਰਾਈਟ, ਹੁਕਮ ਜਿਹੜਾ ਹੁੰਦਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਹੁੰਦਾ ਠੀਕ, ਔਰ ਐਸਾ ਨਹੀਂ ਕਿ ਜਿਹੜਾ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਉਹ ਵੱਖਰਾ ਗੁਰੂ ਗ੍ਰੰਥ ਸਾਹਿਬ ਜੀ ਆ ਜਾਂ ਉਹਦੀ ਮਹੱਤਤਾ ਕੋਈ ਵਾਧਾ ਰਾਈਟ। ਹਾਂ, ਇਹ ਗੱਲ ਠੀਕ ਆ ਕਿ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਆਮ ਲੋਕਾਂ ਨੂੰ ਇਹੋ ਜਿਹਾ ਪ੍ਰਭਾਵ ਦਿੱਤਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਵਿੱਚ ਵੀ ਫਰਕ ਪਾ ਦਿੱਤਾ ਠੀਕ, ਜਿਹੜਾ ਦਰਬਾਰ ਸਾਹਿਬ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ ਜੀ, ਜਾਂ ਸੰਤੋਖਣ ਵੇਲੇ ਉਹਨਾਂ ਨੂੰ ਲਿਆਉਣ ਪ੍ਰਕਾਸ਼ ਕਰਨ ਸਮੇਂ ਜਾਂ ਦੁਬਾਰਾ ਜੀ ਜੋ ਕੋਠਾ ਸਾਹਿਬ ਲਿਜਾਣ ਸਮੇਂ ਤਾਂ ਬੜੀ ਧੂਮਧਾਮ ਹੁੰਦੀ ਆ, ਪਾਲਕੀ ਸਾਹਿਬ ਵਿੱਚ ਲਿਜਾਇਆ ਜਾਂਦਾ। ਖੈਰ, ਗੁਰੂ ਗ੍ਰੰਥ ਸਾਹਿਬ ਦਾ ਜਿੰਨਾ ਵੀ ਮਾਣ ਸਤਿਕਾਰ ਕੀਤਾ ਜਾਵੇ ਥੋੜ੍ਹਾ, ਇਹ ਅਸੀਂ ਪੱਖ ਨਹੀਂ ਲੈ ਰਹੇ ਕਿ ਕਿਉਂ ਹੋ ਰਿਹਾ, ਪਰ ਉਹੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਕਾਲ ਤਖ਼ਤ ਸਾਹਿਬ ਦੇ ਪ੍ਰਕਾਸ਼ ਹੁੰਦੇ ਆ, ਦੋ ਬੰਦੇ ਹੁੰਦੇ ਆ ਜਾਂ ਬਾਕੀ ਥਾਵਾਂ 'ਤੇ ਹੁੰਦੇ ਆ, ਕੋਈ ਵੀ ਨਹੀਂ ਰਾਈਟ। ਮਤਲਬ ਇਹ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਆਮ ਲੋਕਾਂ ਨੂੰ ਵੀ ਇਹੋ ਜਿਹਾ ਪ੍ਰਭਾਵ ਦੇ ਦਿੱਤਾ ਜੀ, ਔਰ ਉਸ ਕਾਰਨ ਆਮ ਸਿੱਖ ਸੰਗਤਾਂ ਵੀ ਇਹ ਸੋਚਣ ਲੱਗ ਪਈਆਂ ਕਿ ਸ਼ਾਇਦ ਦਰਬਾਰ ਸਾਹਿਬ ਦਾ ਜਿਹੜਾ ਹੁਕਮ ਆ ਉਹਦੀ ਕੋਈ ਵਧੇਰੇ ਮਹੱਤਤਾ। ਮੈਨੂੰ ਯਾਦ ਆ ਕਿ ਜਦੋਂ ਸ਼ੁਰੂ ਵਿੱਚ ਇੰਟਰਨੈਟ ਸ਼ੁਰੂ ਹੋਇਆ, ਦਰਬਾਰ ਸਾਹਿਬ ਤੋਂ ਪ੍ਰੋਗਰਾਮ ਲੱਗ ਪਿਆ, ਤਾਂ ਕਈ ਗੁਰਦੁਆਰਾ ਸਾਹਿਬਾਨ ਵਿੱਚ ਉਹਨਾਂ ਨੇ ਇੱਕ ਹੁਕਮ ਜਿਹੜਾ ਉੱਥੇ ਉਸ ਗੁਰਦੁਆਰਾ ਸਾਹਿਬ ਵਿੱਚ ਲਿਆ ਜਾਂਦਾ ਸੀ ਸੁਬਾਹ, ਉਹ ਬੋਰਡ 'ਤੇ ਲਿਖਿਆ ਹੁੰਦਾ ਸੀਗਾ, ਦੂਜੇ ਪਾਸੇ ਦੂਜੇ ਬੋਰਡ 'ਤੇ ਜਿਹੜਾ ਦਰਬਾਰ ਸਾਹਿਬ ਤੋਂ ਹੁਕਮ ਆਇਆ ਹੁੰਦਾ ਸੀ ਉਹ ਲਿਖਿਆ ਹੁੰਦਾ ਸੀਗਾ ਰਾਈਟ, ਉੱਥੇ ਲਿਖਿਆ ਹੁੰਦੀ ਸੀ ਇਹ ਦਰਬਾਰ ਸਾਹਿਬ ਦਾ ਹੁਕਮ ਆ। ਮਤਲਬ ਇਹ ਸਾਡੀ ਅਗਿਆਨਤਾ ਦਾ ਲਿਖਾਏ ਕਾ ਮੂੰਹ ਬੋਲਦੀ ਤਸਵੀਰ ਆ ਜੀ, ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੀ ਸਮਝ ਰਹੇ ਹਾਂ, ਹੁਕਮ ਬਾਰੇ ਅਸੀਂ ਕੀ ਸਮਝੀ ਬੈਠੇ ਹਾਂ। ਹੁਕਮ ਤਾਂ ਗੁਰੂ ਗ੍ਰੰਥ ਸਾਹਿਬ ਦਾ ਸੀਗਾ ਜੀ, ਜਗ੍ਹਾ ਦਾ ਕੋਈ ਫਰਕ ਨਹੀਂ ਰਾਈਟ, ਜਗ੍ਹਾ ਦਰਬਾਰ ਸਾਹਿਬ ਲੈ ਗਿਆ ਜਾਂ ਬੰਗਲਾ ਸਾਹਿਬ ਲੈ ਗਿਆ ਜਾਂ ਵੈਨਕੂਵਰ ਲਿਆ ਗਿਆ ਜੀ, ਹੁਕਮ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਹੈ ਨਾ, ਬਿਲਕੁਲ। ਇਸ ਲਈ ਇਹ ਆਮ ਲੋਕਾਂ ਵਿੱਚ ਧਾਰਨਾ, ਤੁਹਾਡੀ ਗੱਲ ਠੀਕ ਹੈ ਕਿ ਆਮ ਲੋਕਾਂ ਵਿੱਚ ਸਟਿਲ ਇੱਕ ਭਾਵਨਾ ਬਣੀ ਹੋਈ ਆ ਕਿ ਇਹ ਦਰਬਾਰ ਸਾਹਿਬ ਦਾ ਹੁਕਮ ਆਇਆ ਠੀਕ। ਹੁਕਮ ਦਰਬਾਰ ਸਾਹਿਬ ਦਾ ਮੈਂ ਇਹੀ ਬੇਨਤੀ ਕਰਾਂ, ਮੈਂ ਸੁਣਨ ਵਾਲੇ ਵੀਰਾਂ ਭੈਣਾਂ ਨੂੰ, ਕਿ ਹੁਕਮ ਦਰਬਾਰ ਸਾਹਿਬ ਦਾ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਜੇ ਦਰਬਾਰ ਸਾਹਿਬ ਆਖ ਰਹੇ ਆ ਤਾਂ ਬਿਲਕੁਲ ਠੀਕ ਆ, ਹੁਕਮ ਜਿਹੜਾ ਹੁੰਦਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਹੁੰਦਾ ਜੀ, ਕਿਸੇ ਥਾਂ ਦਾ ਨਹੀਂ ਹੁੰਦਾ। ਅਸੀਂ ਇਹ ਤਾਂ ਕਹਿ ਸਕਦੇ ਹਾਂ ਕਿ ਫਲਾਣੀ ਥਾਂ ਇਹ ਹੁਕਮ ਲਿਆ ਗਿਆ, ਪਰ ਇਹ ਨਹੀਂ ਕਿ ਉਹਦੀ ਮਹੱਤਤਾ ਜਿਹੜਾ ਸਾਡੇ ਲਿਆ ਗਿਆ ਤਾਂ ਉਹਦੀ ਮਹੱਤਤਾ ਘਾਟਾ ਉਹਦੀ ਵਾਧਾ ਰਾਈਟ। ਇੱਕ ਸਾਡੇ 'ਚ ਹੋਰ ਗਲਤ ਫਹਿਮੀ ਜਿਹੜੀ ਆ ਉਹ ਪੈਦਾ ਹੋ ਗਈ ਆ ਕਿ ਇਹ ਅੱਜ ਦਾ ਹੁਕਮ, ਔਰ ਜੇ ਤੁਸੀਂ ਇਹ ਸਮਝ ਲਓ, ਮੰਨ ਲਓ ਕਿ ਅੱਜ ਦਾ ਹੁਕਮ ਆ, ਹੁਣ ਅਸੀਂ ਜੇ ਵੈਨਕੂਵਰ ਦੀ ਗੱਲ ਕਰੀਏ, ਜਿੰਨੇ ਵੀ ਗੁਰਦੁਆਰਾ ਸਾਹਿਬਾਨ ਆ ਜੀ ਜਾਂ ਕਈ ਵੀਰਾਂ ਭੈਣਾਂ ਨੇ ਆਪਣੇ ਘਰਾਂ ਵੀ ਪ੍ਰਕਾਸ਼ ਕੀਤੇ ਹੋਏ ਆ, ਤਾਂ ਜਾਂ ਤਾਂ ਇਹ ਹੋਵੇ ਸਾਰਿਆਂ ਦੇ ਜਦੋਂ ਉਹ ਪ੍ਰਕਾਸ਼ ਕਰਨ ਦਾ ਇੱਕੋ ਹੁਕਮ ਆਵੇ, ਫਿਰ ਵੀ ਗੱਲ ਕੋਈ ਜਚਦੀ ਆ, ਫਿਰ ਵੀ ਮਨ ਕੋਈ ਇਤਰਾਜ਼ ਨਹੀਂ ਰਾਈਟ। ਪਰ ਸਾਰਿਆਂ ਦੇ ਹਾਂ ਕੋਈ ਅਚਾਨਕ ਸਬੱਬੀ ਸੇਮ ਆ ਜਾਵੇ, ਦੋ ਤਿੰਨ ਗੁਰਦੁਆਰਾ ਸਾਹਿਬਾਨ ਗੱਲ ਵੱਖਰੀ ਆ, ਨਹੀਂ ਤਾਂ ਤੁਸੀਂ ਦੇਖ ਲਓ ਬੋਰਡ ਸਾਰੇ ਲਿਖਦੇ ਅੱਜ ਕੱਲ੍ਹ, ਸਾਰਿਆਂ ਦੇ ਵੱਖੋ ਵੱਖਰਾ ਹੋਊਗਾ ਜੀ।
ਉਹਦੇ ਦਾ ਮਤਲਬ ਹੋ ਗਿਆ ਕਿ ਮੰਨ ਲਓ ਜਿੱਦਾਂ ਖਾਲਸਾ ਦੀਵਾਨ ਸੁਸਾਇਟੀ ਆ ਉੱਥੇ ਹੁਕਮ ਗੁਰੂ ਸਾਹਿਬ ਨੇ ਅੱਜ ਲਈ ਕੁਝ ਹੋਰ ਦੇ ਦਿੱਤਾ, ਅਕਾਲੀ ਸਿੰਘ ਦੇ ਸੰਗਤਾਂ ਲਈ ਕੁਝ ਹੋਰ ਹੁਕਮ ਦੇ ਦਿੱਤਾ, ਜਿਹੜੇ ਦੂਜੇ ਖਾਲਸਾ ਦੀਵਾਨ ਦੂਜੇ ਆ ਜਿਹੜੇ ਖਾਲਸਾ ਦਰਬਾਰ ਉਹਨਾਂ 'ਚ ਕੋਈ ਹੁਕਮ ਹੋਰ ਦੇ ਦਿੱਤਾ। ਰਾਈਟ, ਨਹੀਂ ਗੁਰੂ ਸਾਹਿਬ ਦਾ ਹੁਕਮ ਜਿਹੜਾ ਅੱਜ ਲਈ ਨਹੀਂ ਹੁੰਦਾ, ਗੁਰੂ ਸਾਹਿਬ ਦਾ ਹੁਕਮ ਤਾਂ ਹਮੇਸ਼ਾ ਹੀ ਜਿਹੜਾ ਅੱਜ ਆ ਭਲਕੇ ਵੀ ਉਹੀ ਰਹਿਣਾ, ਰਾਈਟ, ਪਿੱਛੇ ਜਿਹੜਾ ਗੁਜ਼ਰ ਗਿਆ ਕੱਲ੍ਹ ਉਹ ਵੀ ਹੁਕਮ 'ਚ ਕੋਈ ਤਬਦੀਲੀ ਨਹੀਂ ਆਈ। ਸ਼ਬਦ ਬਾਰੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਆਹ ਸ਼ਬਦ ਆਇਆ ਸੀ, ਅੱਜ ਇਹ ਸ਼ਬਦ ਆਇਆ, ਪਰ ਇਹ ਨਹੀਂ ਕਿ ਅੱਜ ਕੋਈ ਵੱਖਰਾ ਗੁਰੂ ਸਾਹਿਬ ਨੇ ਆਦੇਸ਼ ਦੇ ਦਿੱਤਾ। ਆਦੇਸ਼ ਗੁਰੂ ਦਾ ਸਦੀਵੀ ਆ, ਅੱਜ ਵੀ ਉਹੀ ਆ, ਕੱਲ੍ਹ ਵੀ ਉਹੀ ਰਹਿਣਾ, ਆਉਣ ਵਾਲੇ ਸਮੇਂ ਲਈ ਮਨੁੱਖਾਂ ਲਈ ਉਹੀ ਰਹਿਣਾ, ਉਹਦੇ ਕੋਈ ਪਰਿਵਰਤਨ ਨਹੀਂ ਹੋਣਾ ਕਿ ਗੁਰੂ ਸਾਹਿਬ ਨੇ ਕੋਈ ਵੱਖਰਾ ਜਿਹੜਾ ਉਹ ਤਬਦੀਲੀ ਲੈ ਆਉਂਦੀ, ਜਾਂ ਵੱਖੋ ਵੱਖਰੀਆਂ ਥਾਵਾਂ 'ਤੇ ਰਹਿਣ ਵਾਲੀਆਂ ਸੰਗਤਾਂ ਲਈ ਵੱਖੋ ਵੱਖਰੇ ਹੁਕਮ ਦੇ ਦਿੱਤੇ ਵੀ ਤੁਹਾਡੇ ਲਈ ਆਹ ਹੁਕਮ ਅੱਜ ਦਾ, ਤੁਹਾਡੇ ਲਈ ਇਹ ਹੁਕਮ ਆ, ਉਹਨਾਂ ਲਿਆ ਕੇ ਨਹੀਂ ਤੁਹਾਡੇ ਲਈ ਇਹ ਹੁਕਮ ਆ, ਨਹੀਂ। ਰਾਈਟ, ਇਹ ਸਾਡੀ ਭੁੱਲ ਆ, ਸਾਡੀ ਬੇਸਮਝੀ ਆ। ਗੁਰੂ ਦਾ ਅੱਜ ਗੁਰੂ ਦਾ ਜਿਹੜਾ ਹੁਕਮ ਆ ਉਹ ਹਰ ਦਿਨ ਲਈ ਆ, ਹਰ ਸਮੇਂ ਲਈ ਆ, ਔਰ ਹਰ ਮਨੁੱਖ ਲਈ ਆ। ਰਾਈਟ, ਇਸ ਲਈ ਜੇ ਐਸਾ ਕੋਈ ਸੋਚਦਾ ਤਾਂ ਇਹ ਮਤਲਬ ਜੇ ਅਸੀਂ ਬਾਣੀ ਨੂੰ ਸਮਝਿਆ ਨਹੀਂ। ਵੈਲ, ਸੋਚਣ ਦੀ ਜਿੱਥੇ ਗੱਲ ਆਉਂਦੀ ਹੈ, ਤੁਹਾਡੇ ਸਾਹਮਣੇ ਹੀ ਤੁਸੀਂ ਦੇਖ ਰਹੇ ਹੋ ਕਿ ਵਿਚਾਰਧਾਰਾ ਦੇ ਵਿੱਚ ਜਿਸ ਤਰ੍ਹਾਂ ਇੱਕ ਵੱਖਰੀ ਸੋਚ ਜਿਹੜੀ ਉਹ ਅੱਗੇ ਭਾਰੂ ਹੋ ਰਹੀ ਹੈ ਕਿ ਜਿਹਨਾਂ ਚੀਜ਼ਾਂ 'ਚੋਂ ਬਾਹਰ ਕੱਢਿਆ ਸੀ ਉਹਨਾਂ 'ਚ ਅਸੀਂ ਜ਼ਿਆਦਾ ਗ੍ਰਸਤ ਹੁੰਦੇ ਜਾ ਰਹੇ ਹਾਂ, ਅਤੇ ਹੁਕਮਨਾਮੇ ਤੋਂ ਲੈ ਕੇ ਹੋਰ ਵੀ ਬਹੁਤ ਸਾਰੇ ਜਿਹੜੇ ਕੌਮੀ ਮਸਲੇ ਨੇ ਉਹਨਾਂ ਦੇ ਵਿੱਚ ਵੀ ਅਸੀਂ ਸਮਝ ਨਹੀਂ ਪਾ ਰਹੇ ਕਿ ਅਸਲ ਵਿੱਚ ਗੁਰੂ ਕੀ ਕਹਿ ਰਿਹਾ। ਆਸ ਕਰਦੇ ਹਾਂ ਕਿ ਇਹ ਬੜਾ ਸਿੰਪਲ ਜਿਹਾ ਅਸੀਂ ਜੋ ਅੱਜ ਅਸੀਂ ਗੱਲਬਾਤ ਕੀਤੀ ਕਿ ਹੁਕਮਨਾਮਾ ਜੋ ਅਸੀਂ ਲੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ, ਉਸਦੀ ਹਰ ਇੱਕ ਪੇਜ ਦੀ ਉਨੀ ਹੀ ਮਹੱਤਤਾ ਜਿੰਨੀ ਕਿ ਸਾਰੇ ਪੇਜਿਸ ਆਰ ਇਕੁਅਲ, ਕੋਈ ਉਹਦੇ 'ਚ ਫਰਕ ਨਹੀਂ ਹੈਗਾ, ਪਰ ਅਸੀਂ ਕਿਸ ਨਜ਼ਰੀਏ ਨਾਲ ਦੇਖਦੇ ਹਾਂ, ਆਪਣੀ ਸੋਚ ਵਿੱਚ ਪਰਿਵਰਤਨ ਲਿਆਉਣ ਦੀ ਸਾਨੂੰ ਲੋੜ ਹੈ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਕੋਈ ਸਵਾਲ ਹੋਏ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ 604-603-7555, ਜਾਂ ਫਿਰ ਈਮੇਲ ਜ਼ਰੀਏ ਸੰਪਰਕ ਕਰ ਸਕਦੇ ਹੋ ਹਰਪ੍ਰੀਤ ਸਿੰਘ ਸ਼ੋਅ @gmail.com। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।